ਬਲਾਕ ਮਹਿਲਪੁਰ ਦੇ ਪਿੰਡ ਡੰਡੇਵਾਲ ਵਿਖੇ ਪਿਛਲੇ 3 ਦਿਨਾਂ ਤੋਂ ਪਿੰਡਾਂ ਦੇ ਲੋਕਾਂ ਨੂੰ ਬੁਖਾਰ ਦੇ ਨਾਲ ਉਲਟੀਆਂ ਟੱਟੀਆਂ ਕਾਰਨ 50 ਦੇ ਕਰੀਬ ਵਿਅਕਤੀ ਜਿਨ੍ਹਾਂ ਵਿੱਚ ਔਰਤਾਂ ਬਜ਼ੁਰਗ ਮਰਦ ਅਤੇ ਬੱਚੇ ਸ਼ਾਮਲ ਹਨ ਬਿਮਾਰ ਹੋਏ ਹਨ। ਉਹਨਾਂ ਦੀ ਵਿਗੜਦੀ ਹਾਲਤ ਦੇਖ ਕੇ ਪਹਿਲਾਂ ਉਹਨਾਂ ਨੂੰ ਸਿਵਲ ਹਸਪਤਾਲ ਪਾਲਦੀ ਲਿਆਂਦਾ ਗਿਆ ਜਿੱਥੇ ਸਟਾਫ ਅਤੇ ਦਵਾਈਆਂ ਦੀ ਕਮੀ ਕਾਰਨ ਉਹਨਾਂ ਨੂੰ ਸਿਵਲ ਹਸਪਤਾਲ ਮਹਿਲਪੁਰ ਦਾਖਲ ਕਰਵਾਇਆ ਗਿਆ ਜਿੱਥੇ ਡਾਕਟਰਾਂ ਵੱਲੋਂ ਉਹਨਾਂ ਦਾ ਇਲਾਜ ਸ਼ੁਰੂ ਕੀਤਾ ਗਿਆ। ਪਿੰਡ ਦੇ ਸਰਪੰਚ ਸਰਬਜੀਤ ਸਿੰਘ ਨੇ ਦੋਸ਼ ਲਗਾਇਆ ਕਿ ਉਹ ਪਿੰਡ ਵਿਚਲੀਆਂ ਪਾਣੀ ਦੀਆਂ ਪਾਈਪਾਂ ਨੂੰ ਠੀਕ ਕਰਵਾਉਣ ਦੇ ਲਈ ਕਈ ਵਾਰ ਜਲ ਸਪਲਾਈ ਵਿਭਾਗ ਨੂੰ ਕਹਿ ਚੁੱਕੇ ਹਨ ਪਰ ਉਹਨਾਂ ਨੇ ਕੋਈ ਵੀ ਧਿਆਨ ਨਹੀਂ ਦਿੱਤਾ ਹੈ। ਟੱਟੀਆਂ ਉਲਟੀਆਂ ਲੱਗੀਆਂ ਹੋਈਆਂ ਸਾਰਿਆਂ ਨੂੰ, ਕਈ ਉਲਟੀਆਂ ਟੱਟੀਆਂ ਬੁਖਾਰ। ਕਿੰਨੇ ਕੁ ਜਣੇ ਆ ਪਿੰਡ 'ਚ? 50 ਬੰਦੇ ਹੋਣੇ। ਇਹ ਕਾਹਦੇ ਨਾਲ ਹੋਇਆ? ਇਹ ਤਾਂ ਹੁਣ ਕੁਛ ਕਹਿ ਨਹੀਂ ਸਕਦੇ ਜੀ, ਕਾਹਦੇ ਨਾਲ ਹੋਇਆ, ਪਾਣੀ ਨਾਲ ਹੋਇਆ ਜਾਂ ਕਿਸੇ ਹੋਰ ਚੀਜ਼ ਤੋਂ ਹੋਇਆ, ਪਤਾ ਨਹੀਂ ਕਹਿ ਸਕਦੇ। ਕੋਈ ਪਾਣੀ ਦੀ ਲੀਕੇਜ ਵੀ ਆ ਪਿੰਡ 'ਚ? ਹਾਂਜੀ। ਹਾਂਜੀ ਭਾਅ ਜੀ, ਕੀ ਨਾਮ ਤੁਹਾਡਾ? ਮੇਰਾ ਨਾਮ ਸਰਬਜੀਤ ਸਿੰਘ ਹੈ ਜੀ, ਮੈਂ ਡੰਡੇਵਾਲ ਤੋਂ ਸਰਪੰਚ ਜੀ। ਅਤੇ ਸਾਡੇ ਪਿੰਡ ਵਿੱਚ ਨਾ ਪਾਣੀ ਦੀ ਸਮੱਸਿਆ, ਜਿੱਦਾਂ ਇਨਫੈਕਸ਼ਨ ਆ ਗਈ ਉਹਦੇ ਵਿੱਚ, ਲੀਕੇਜ ਬਹੁਤ ਆ ਸਾਡੇ ਪਿੰਡ ਜੀ, ਅਤੇ ਉਹਦੇ ਨਾਲ ਸਾਰੇ ਬਿਮਾਰ ਹੋ ਗਏ, 50-60 ਬੰਦੇ ਹੈ ਨਾ ਬਿਮਾਰ ਆ ਜੀ। ਕਿੰਨੇ ਚਿਰ ਤੋਂ ਲੀਕੇਜ ਹੈ? ਲੀਕੇਜ ਨੂੰ ਹੋ ਗਿਆ ਜੀ 10-15 ਦਿਨ ਤਾਂ ਹੋ ਗਿਆ ਜੀ। ਤੁਸੀਂ ਕਿਤੇ ਕੰਪਲੇਂਟਸ ਵਗੈਰਾ ਕੀਤੀਆਂ ਸੀ? ਕੰਪਲੇਂਟ ਪਹਿਲਾਂ ਸੀਗੀ, ਉਹ ਠੀਕ ਵੀ ਪਾਈਪਲਾਈਨ ਕੀਤੀ ਸੀਗੀ, ਫਿਰ ਦੁਬਾਰਾ ਫੇਲ ਹੋ ਜਾਂਦੇ। ਇਹਨਾਂ ਟਿੱਪਰ ਵੀ ਲੰਘ ਰਹੇ ਨਾ ਬੜੇ, ਉਹਦੇ ਨਾਲ ਬਹੁਤ ਸੜਕਾਂ ਵੀ ਟੁੱਟ ਗਈਆਂ, ਸਲੈਬਾਂ ਵੀ ਟੁੱਟ ਗਈਆਂ, ਉਹਦੇ ਨਾਲ ਕਾਫੀ ਸਾਡਾ ਨੁਕਸਾਨ ਹੋ ਗਿਆ ਪਿੰਡ ਦਾ। ਪਾਣੀ ਦੀ ਲੀਕੇਜ ਕਰਕੇ ਆ? ਲੀਕੇਜ ਕਰਕੇ ਆ ਜੀ। ਇਲਾਜ ਪ੍ਰੋਪਰ ਹੋ ਰਿਹਾ ਇੱਥੇ? ਇਲਾਜ ਪ੍ਰੋਪਰ ਹੋ ਰਿਹਾ ਜੀ। ਕੀ ਹੋਇਆ? ਟੱਟੀਆਂ ਬੁਖਾਰ। ਕਿੰਨੇ ਕੁ ਦਿਨ ਹੋ ਗਏ ਜੀ? ਪਰਸੋਂ। ਇਸ ਸਬੰਧੀ ਸਿਵਲ ਹਸਪਤਾਲ ਦੇ ਡਾਕਟਰ ਮਨਪ੍ਰੀਤ ਸਿੰਘ ਬੈਂਸ ਦਾ ਕਹਿਣਾ ਹੈ ਕਿ ਮੁੱਢਲੀ ਜਾਂਚ ਤੋਂ ਬਾਅਦ ਇਹ ਡਾਇਰੀਆ ਦੇ ਕੇਸ ਹਨ ਅਤੇ ਹਸਪਤਾਲ ਵੱਲੋਂ ਮਰੀਜ਼ਾਂ ਦਾ ਇਲਾਜ ਸ਼ੁਰੂ ਕੀਤਾ ਗਿਆ ਹੈ। ਅੱਜ ਪਿੰਡ ਡੰਡੇਵਾਲ ਤੋਂ ਕੁਛ ਮਰੀਜ਼ ਉਲਟੀਆਂ ਟੱਟੀਆਂ ਦੀ ਤਕਲੀਫ ਨਾਲ ਸਾਡੇ ਕੋਲ ਆ ਕੇ ਇੱਥੇ ਦਾਖਲ ਹੋਏ ਹਨ। ਜਿਹੜੇ ਤਾਂ ਮਰੀਜ਼ ਨੂੰ ਤਕਲੀਫ ਜ਼ਿਆਦਾ ਸੀ ਉਹਨਾਂ ਨੂੰ ਅਸੀਂ ਦਾਖਲ ਕਰ ਲਿਆ, ਅਤੇ ਕੁਛ ਮਰੀਜ਼ ਓਪੀਡੀ ਵਿੱਚੋਂ ਦਵਾਈ ਲਿਖਾ ਕੇ ਚਲੇ ਗਏ ਨੇ, ਅਤੇ ਜਿਹੜੇ ਮਰੀਜ਼ ਦਾਖਲ ਨੇ ਉਹਨਾਂ ਦਾ ਸਾਰਾ ਇਲਾਜ ਅਤੇ ਪ੍ਰਬੰਧ ਹਸਪਤਾਲ ਦੇ ਵਿੱਚ ਹੀ ਹੋ ਰਿਹਾ, ਉਹਨਾਂ ਦੇ ਖੂਨ ਦੀ ਜਾਂਚ ਅਤੇ ਦਵਾਈਆਂ ਦਾ ਪ੍ਰਬੰਧ ਵੀ ਇੱਥੇ ਹੀ ਹੈ, ਅਤੇ ਸਾਡੇ ਮੈਡੀਕਲ ਸਪੈਸ਼ਲਿਸਟ ਉਹਨਾਂ ਦਾ ਚੈੱਕਅਪ ਕਰ ਰਹੇ ਨੇ। ਇਹ ਕਿਹੜੀ ਬਿਮਾਰੀ ਲੱਗਦੀ ਹੈ ਸਰ? ਇਹ ਉਲਟੀਆਂ ਟੱਟੀਆਂ ਨਾਲ ਆਏ ਨੇ, ਲੱਗਦਾ ਹੈ ਕਿ ਕੁਛ ਜਾਂ ਪਾਣੀ 'ਚ ਜਾਂ ਖਾਣੇ 'ਚ ਕੋਈ ਦੂਸ਼ਿਤ ਯੂਜ਼ ਕਰ ਲਿਆ, ਉਹਦੇ ਨਾਲ ਇਹਨਾਂ ਨੂੰ ਪ੍ਰੋਬਲਮ ਹੋ ਗਈ ਲੱਗਦੀ ਹੈ। ਬਾਕੀ ਅਸੀਂ SMO ਪਾਲਦੀ ਨੂੰ ਵੀ ਦੱਸ ਦਿੱਤਾ ਹੈ, ਜਿਹੜਾ ਕਿ ਆਪਣੇ ਲੈਵਲ 'ਤੇ ਦੀ ਇੰਕੁਆਇਰੀ ਕਰਕੇ ਦੇਖਣਗੇ ਕਿ ਕੀ ਪ੍ਰੋਬਲਮ।